ਪੰਜਾਬ ਚ ਮੀਂਹ ਤੋਂ ਆਏ ਹੜ੍ਹ ਦਾ ਅਸਰ ਅਜੇ ਵੀ ਬਰਕਰਾਰ ਹੈ। ਸੁਲਤਾਨਪੁਰ ਲੋਧੀ ਵਿਖੇ ਕਈ ਪਿੰਡਾਂ ਚ ਹੜ੍ਹ ਕਾਰਨ ਭਰਿਆ ਪਾਣੀ ਹਲੇ ਵੀ ਘੱਟ ਨਹੀਂ ਹੋਇਆ ਤੇ ਨਾ ਹੀ ਲੋਕਾਂ ਦੀਆਂ ਪਰੇਸ਼ਾਨੀਆਂ ਘਟਣ ਦਾ ਨਾਂ ਲੈ ਰਹੀਆਂ ਨੇ। ਫਸਲਾਂ ਖਰਾਬ ਹੋ ਗਈਆਂ ਨੇ ਪਰ ਉਸਦੀ ਬਦਬੂ ਲੋਕਾਂ ਦਾ ਜੀਣਾ ਮੁਹਾਲ ਕਰ ਰਹੀ ਹੈ। ਖੜੇ ਪਾਣੀ ਕਰਕੇ ਲੋਕਾਂ ਨੂੰ ਕਈ ਬਿਮਾਰੀਆਂ ਹੋ ਰਹੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਬੇਸ਼ੱਕ ਸਰਕਾਰ ਨੇ ਮੈਡੀਕਲ ਕੈਂਪ ਲਗਾਏ ਹਨ ਪਰ ਮਾਹਿਰ ਡਾਕਟਰਾਂ ਦੇ ਨਾ ਹੋਣ ਕਰਕੇ ਉਸ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਸਮੱਸਿਆ ਇਹੋ ਹੀ ਆ ਰਹੀਆਂ, ਬੱਚਿਆਂ ਦੇ ਬਿਮਾਰੀਆਂ ਵੱਧਦੀਆਂ ਜਾਂਦੀਆਂ, ਛਾਲੇ ਬਣਦੇ ਜਾਂਦੇ ਪਿੰਡੇ ਦੇ ਹੱਥਾਂ ਪੈਰਾਂ ਦੇ ਸਰੀਰ 'ਤੇ, ਬੁਖਾਰ ਚੜ੍ਹਦਾ ਜਾਂਦਾ, ਇਹ ਬਿਮਾਰੀਆਂ ਜ਼ਿਆਦੀਆਂ ਵੱਧਦੀਆਂ ਜਾਂਦੀਆਂ। ਅਤੇ ਪਾਣੀ ਜਿਹੜਾ ਇਹ ਨੀਲਾ ਹੋ ਚੁੱਕਾ ਵਾ, ਕਾਲਾ ਹੋ ਚੁੱਕਾ ਵਾ, ਇਹ ਨਾ ਕੋਈ ਪੀਣ ਵਾਲਾ ਪਾਣੀ ਰਹਿ ਗਿਆ, ਜੇ ਮਾਲ ਡੰਗਰ ਨੂੰ ਵੀ ਬਿਮਾਰੀ ਬਹੁਤ ਵੱਧ ਗਈ ਆ। ਨਹੀਂ ਨਹੀਂ, ਇੱਥੇ ਹੈ ਨਹੀਂ ਕੋਈ ਚਮੜੀ ਦਾ, ਉਹ ਜਾਈਦਾ ਤਾਂ ਗੋਲੀ ਦੇ ਦਿੰਦੇ, ਉਹ ਪਤਾ ਨਹੀਂ ਲੱਗਦਾ ਵੀ ਸਿਰ ਦੋਖਦੇ ਦੀ ਦਿੰਦੇ ਕਿ ਬੁਖਾਰ ਦਿੰਦੇ, ਕਾਹਦੀ ਦਿੰਦੇ ਆ। ਇੱਦਾਂ ਦੇ ਪ੍ਰਬੰਧ ਇੱਥੇ ਆ। ਲੋਕਾਂ ਦੇ ਜਿਹੜੇ ਮਕਾਨ ਆ ਉਹ ਵੀ ਵਿੱਚ ਤਰੇੜਾਂ ਤਰੂੜਾਂ ਆ ਗਈਆਂ ਵਾ, ਅਤੇ ਡੰਗਰਾਂ ਡੁੰਗਰਾਂ ਦਾ ਵੀ ਇੱਥੇ ਬੁਰਾ ਹਾਲ ਆ। ਚਾਰਾ ਚੂਰਾ ਜਿਹੜਾ ਦਿੰਦੇ ਆ ਥੋੜ੍ਹਾ ਬੜਾ, ਮਤਲਬ ਜਿਹੜਾ ਗੌਰਮੈਂਟ ਵੱਲੋਂ ਆਇਆ ਵਾ, ਅਤੇ ਹੁਣ ਤੱਕ ਹੀ ਅਸੀਂ ਤਾਂ ਜਿਹੜਾ ਅਸੀਂ ਜਿਹੜਾ ਥੋੜ੍ਹਾ ਬੜਾ ਲਿਆ ਵਾ ਉਹਦੇ 'ਚ ਇਹੋ ਸੀਗਾ ਵੀ 3-3 ਕਿਲੋ ਖਾਲ ਇੱਕ ਡੰਗਰ ਨੂੰ ਪਹੁੰਚੀ ਆ। ਅੱਜ ਤੁਸੀਂ ਲਾ ਲਓ ਹਫ਼ਤਾ ਹੋ ਗਿਆ ਵਾ, ਅਤੇ ਹੁਣ ਤੁਸੀਂ ਆਪ ਹੀ ਇਹਦਾ ਅੰਦਾਜ਼ਾ ਲਾ ਲਓ ਵੀ 3 ਕਿਲੋ ਖਾਲ ਜਿਹੜੀ ਆ ਉਹ ਕਿੰਨੀ ਕੁ ਡੰਗਰ ਨੂੰ ਆਊਗੀ। ਉੱਧਰ ਹੜ੍ਹ ਦੀ ਮਾਰ ਤੋਂ ਜੂਝ ਰਹੇ ਲੋਕਾਂ ਦੀ ਮਦਦ ਲਈ ਪੰਜਾਬ ਭਰ ਤੋਂ ਲੋਕ ਸੇਵਾ ਲੈ ਕੇ ਆ ਰਹੇ ਨੇ ਪਰ ਪ੍ਰਸ਼ਾਸਨ ਦੀ ਮਦਦ ਕਿਤੇ ਵੀ ਨਜ਼ਰ ਨਹੀਂ ਆ ਰਹੀ। ਅਸੀਂ ਜੀ ਲੰਗਰ ਲੈ ਕੇ ਆਏ ਹਾਂ ਅਤੇ ਪਾਣੀ ਦੀ ਬਹੁਤ ਮਾਰ ਝੱਲ ਰਹੇ ਨੇ ਲੋਕ ਜੀ, ਅਤੇ ਰਸਤੇ ਸਾਰੇ ਬਲੋਕ ਨੇ ਜੀ। ਖਾਣ ਪੀਣ ਦਾ ਪ੍ਰਬੰਧ ਬਹੁਤ ਘੱਟ ਹੈ ਇਹਨਾਂ ਦਾ ਜੀ, ਅਤੇ ਬਿਮਾਰੀ ਫੈਲ ਰਹੀ ਹੈ ਜੀ। ਅਸੀਂ ਦਵਾਈਆਂ ਵੀ ਲੈ ਕੇ ਆਏ ਸੀ 30,000 ਦੀਆਂ ਜੀ, ਜੋ ਕਈ ਪਿੰਡਾਂ ਦੇ ਵਿੱਚ ਵੰਡੀਆਂ ਨੇ। ਅਸੀਂ 50 ਮੁੰਡਿਆਂ ਜੀ ਪਿੰਡ ਤੋਂ, ਸਾਰੇ ਪਿੰਡ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰਕੇ ਜੀ ਰਾਸ਼ਨ ਲਿਆਂਦਾ ਤੇ ਦਵਾਈਆਂ ਲਿਆਂਦੀਆਂ ਨੇ ਜੀ। ਹੜ੍ਹ ਦਾ ਅਸਰ ਕਾਇਮ ਹੈ, ਇਸ ਤੇ ਲੋੜ ਹੈ ਇਹਨਾਂ ਹੜ੍ਹ ਪ੍ਰਭਾਵਿਤਾਂ ਨੂੰ ਹਰ ਮੁਮਕਿਨ ਮਦਦ ਦਿਵਾਉਣ ਦੀ, ਭਾਵੇਂ ਲੋਕਾਂ ਵੱਲੋਂ ਜਾਂ ਫਿਰ ਪ੍ਰਸ਼ਾਸਨ ਵੱਲੋਂ, ਤਾਂ ਜੋ ਇਸ ਮੁਸੀਬਤ ਭਰੇ ਹਾਲਾਤਾਂ ਤੋਂ ਜਲਦ ਤੋਂ ਜਲਦ ਬਾਹਰ ਨਿਕਲਿਆ ਜਾ ਸਕੇ। ਕਪੂਰਥਲਾ ਤੋਂ ਸੁਕੇਤ ਗੁਪਤਾ ਦੇ ਨਾਲ ਬਿਊਰੋ ਰਿਪੋਰਟ, ਇੰਡੀਆ ਨਿਊਜ਼ ਪੰਜਾਬ।